ਦੋਸਤੋ ਇਹ ਓਰੀਐਂਟ ਦਾ AC 1.5 ਟਨ ਦਾ ਤੇ ਇਹਦੇ ਵਿੱਚ ਜਿਹੜਾ ਵੀ E5 ਦਾ ਐਰਰ ਕੋਡ ਜਿਹੜਾ ਵੀ ਸ਼ੋ ਹੋ ਰਿਹਾ ਹੈ। ਅੱਛਾ ਟੈਕਨੀਸ਼ੀਅਨ ਭਰਾਵਾਂ ਅੱਗੇ ਮੇਰਾ ਇੱਕ ਛੋਟਾ ਜਿਹਾ ਸਵਾਲ ਹੈ ਕਿ ਇਹ E5 ਦਾ ਐਰਰ ਕੋਡ ਜਿਹੜਾ ਵੇ ਇਹ ਕਿਸ ਵਜ੍ਹਾ ਤੋਂ ਡਿਸਪਲੇ ਦੇ ਉੱਤੇ ਸ਼ੋ ਹੁੰਦਾ ਹੈ। ਹਾਲਾਂਕਿ ਅਸਾਂ ਆਊਟਡੋਰ ਦਾ ਜਿਹੜਾ PCB ਹੈ ਇਹਨੂੰ ਆ ਕੇ ਚੈੱਕ ਕੀਤਾ ਹੈ ਤੇ ਇਹਦਾ ਕਮਿਊਨੀਕੇਸ਼ਨ ਸਿਸਟਮ ਜਿਹੜਾ ਓਕੇ ਵੇ, ਇਹਦੇ ਵਿੱਚ AC ਵੋਲਟੇਜ ਵੀ ਪੂਰੇ ਆ ਰਹੇ ਨੇ ਔਰ DC ਵੋਲਟੇਜ ਵੀ 20 ਤੋਂ 25 ਆ ਰਹੇ ਨੇ, ਫਿਰ ਵੀ ਜਿਹੜਾ E5 ਦਾ ਐਰਰ ਕੋਡ ਆ ਰਿਹਾ ਹੈ। ਜ਼ਰਾ ਟੈਕਨੀਸ਼ੀਅਨ ਭਰਾ ਜਿਹੜਾ ਇਹਦੇ ਵਿੱਚ ਰਹਿਨਮਾਈ ਕਰੋ ਕਿ ਇਹ ਕਿਸ ਵਜ੍ਹਾ ਤੋਂ ਜਿਹੜਾ E5 ਦਾ ਐਰਰ ਕੋਡ ਸ਼ੋ ਹੋ ਰਿਹਾ ਹੈ।